ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਜੀ ਮੁਹੰਮਦ ਸ਼ਫੀਕ ਹੈ ਜੀ। ਪਿੰਡ ਸਾਡਾ ਵੀਰਮ ਚੱਕ ਨੰਬਰ 4 ਹੈ ਅਤੇ ਜਾਗੂ ਵਾਲਾ ਵੀ ਸਾਡੇ ਨਾਲ ਹੀ ਹੈ। ਤਕਰੀਬਨ ਬੇਸਿਕਲ ਮੈਂ ਜਾਗੂ ਵਾਲਾ ਚੱਕ 4 ਅਤੇ ਰਹਿਸ਼ ਮੇਰੀ ਵੀਰਮ ਚੱਕ 4 ਦੇ ਵਿੱਚ। ਅਤੇ ਅਸੀਂ ਇਹ ਇਨਸ਼ਾਅੱਲਾ ਪਿਛਲੇ ਸਾਲ ਤੋਂ ਇਹ ਜਿਹੜੀ ਸਮਰ ਸਨੋ ਵੈਰਾਇਟੀ ਹੈਗੀ ਹੈ ਇਹ ਅਸੀਂ ਲਾ ਰਹੇ ਹਾਂ। ਬਿਹਤਰੀਨ ਵੈਰਾਇਟੀ ਹੈ ਭਾਜੀ। ਆ ਵੇਖੋ, ਇਹ ਫੁੱਲ ਦੀ ਰੰਗਤ ਵੇਖ ਲਵੋ, ਸਾਈਜ਼ ਵੀ ਪੂਰਾ ਹੈ। ਉੱਤੇ ਫਿਰ ਪੱਤਰ ਰੱਖਦੀ ਹੈ ਕਿ ਇਹ ਫੁੱਲ ਚਿੱਟਾ ਰਹਿੰਦਾ। ਇਹਦੀ ਸਭ ਤੋਂ ਵੱਡੀ ਖਸੂਸੀਅਤ ਇਹ ਆ, ਫੁੱਲ ਠੋਸ ਹੈ, ਦੂਰ ਦਰਾਜ਼ ਮੰਡੀਆਂ ਜਾਣ ਤੱਕ ਬਹੁਤ ਅੱਛਾ ਹੈ, ਕੋਈ ਦਿੱਕਤ ਪੇਸ਼ ਨਹੀਂ ਆਉਂਦੀ। ਇਹ ਜੀ ਸਭ ਤੋਂ ਵੱਡੀ ਖਸੂਸੀਅਤ ਇਹਦੀ ਇਹ ਆ ਕਿ ਇਹਦੇ ਬਿਮਾਰੀਆਂ ਦੇ ਖਿਲਾਫ ਕੂਵਤ ਮਦਾਫਤ ਇਹ ਜਿਹੜਾ ਇਹ ਰੱਖਦਾ ਹੈਗਾ ਸਮਰ ਸਨੋ ਜਿਹੜਾ ਹੈਗਾ। ਇਹਦੇ ਵਿੱਚ ਇੱਕ ਵੱਡਾ ਨਹੀਂ ਆਉਂਦਾ, ਦੂਸਰੀਆਂ ਗੋਭੀਆਂ ਦੇ ਵਿੱਚ ਇਸ ਤਰ੍ਹਾਂ ਵੱਡਾ ਆ ਜਾਂਦਾ ਹੈ, ਉਹ ਫਿਰ ਫੁੱਲ ਲੋਕੀ ਖਰੀਦਦੇ ਨਹੀਂਗੇ। ਇਹ ਵੇਖੋ ਗੋਲ ਫੁੱਲ ਹੈ, ਮਾਸ਼ਾਅੱਲਾ ਚੋਟੀਦਾਰ ਫੁੱਲ ਹੈ। ਸਾਰੇ ਜ਼ਿਮੀਂਦਾਰਾਂ ਭਾਈਆਂ ਨੂੰ ਕਿ ਇਹ ਸਮਰ ਸਨੋ ਬੀਜਣ ਅਤੇ ਇਨਸ਼ਾਅੱਲਾ ਸਹੀ ਫਾਇਦੇਮੰਦ ਵੈਰਾਇਟੀ ਹੈਗੀ ਹੈ।